ਇਹ ਜਿਹੜਾ ਜੋੜਾ ਫੜਿਆ ਜੀ ਇਹ ਕਿਹੜੀ ਨਸਲ ਦਾ ਜੀ? ਇਹ ਨਾਂਗਰੀ ਦਾ ਵਾ। ਨਾਗਰੀ? ਹਾਂ ਇਹਨਾਂ ਵਿੱਚੋਂ ਨੇ। ਅੱਛਾ ਹਾਂਜੀ ਇਹ ਸਿਆਲਕੋਟੀ ਹਵਾਨੀਆਂ ਨਹੀਂ ਜਾਂ ਨਾਗਰੀ? ਪੂਰੀਆਂ ਜਿਹੜਾ ਬੱਕਰਾ ਨਾਂਗਰਾ ਪਿਆ ਦਾ। ਨਾਗਰਾ ਬੱਕਰਾ ਤੇ ਸਿਆਲਕੋਟੀ ਮਾਂ ਹਾਂ ਤੇ ਪਰਲੀ ਪਰਲੀ ਵੀ ਇੰਜੀ ਹੋਈ ਇਹ ਕਿੰਨਾ ਕੁ ਦੁੱਧ ਦੇ ਜਾਂਦੀਆਂ ਨੇ? ਇਹ ਦੇ ਦਿੰਦੀ 3 ਕਿਲੋ। ਇਹ ਵਾਲੀ ਇਹ ਤਾਂ ਪਹਿਲਾਂ ਲੈ ਲਈ ਇਹਨੇ ਦੇ ਦਿੰਦੀ 1 ਕਿਲੋ 1.5 ਕਿਲੋ ਡੇਢ? ਹਾਂਜੀ ਇਹਨਾਂ ਦੀ ਕੀ ਕੀਮਤਾਂ ਜੀ? ਇਹਨਾਂ ਦੀ ਕੀਮਤ 90,000 ਰੁਪਏ। ਦੋਵਾਂ ਦੀ? ਨਹੀਂ ਇੱਕ ਦੀ ਦੋਵਾਂ ਦੀ ਕਰਾ ਦਿੰਦਾ ਜੀ। ਅੱਛਾ ਸਰ ਸਾਹਿਬ ਇਹ ਕਿਹੜੀ ਬੱਕਰੀ ਫੜੀ ਜੇ? ਇਹ ਬੱਕਰੀ ਬੂਰੀ ਦੇ। ਬੂਰੀ? ਹਾਂਜੀ ਇਹ ਕਿੰਨਵੇਂ ਸੂਏ ਆ? ਇਹ ਪਹਿਲਾਂ ਦੇ ਪਹਿਲਣ ਪੱਠ ਹੈ? ਪੱਠ। ਅੱਛਾ ਹਾਂਜੀ ਇਹ ਕਿੰਨੇ ਦੀ ਜੇ? एक है 90 दी। बिस्मिल्लाहिर्रहमानिर्रहीम। अस्सलाम वालेकुम तमाम दोस्तों, आपको फार्मिंग गाइड में अहमदाबाद की जानब से खुशामदीद। दोस्तों आज आपको किला अहमदाबाद में वातलों के डेरे पर लेकर आए हैं। वातलों के बारे में यह मिसल मशहूर है कि सियालकोटी ब्रीड को चलाने में इनका बहुत हाथ है। ये साल साल से नस्लों से ये सियालकोटी कक्की बुरी बकरियां पाल कर फ़रोख्त कर रहे हैं। अगर आपको ये नस्ल चाहिए तो आप इनसे खरीद सकते हैं। इस नस्ल की खूबियों में से है कि ये एक तो दूध के हवाले से बहुत मशहूर हैं और बच्चे पैदा करने के हवाले से मशहूर हैं और बीमारियों के इम्यूनिटी इनमें बहुत ज़्यादा कम बीमार होती हैं। तो चलिए जी शुरू करते हैं। बस हमारे चैनल को सब्सक्राइब करके बेल आइकन दबा दें। तो अगर कोई मसला हो तो कमेंट किया करें। अस्सलाम वालेकुम। वालेकुम सलाम। भाईजान की हाल चाल है? अल्लाह दा करो। की ना सरदार? मोहम्मद सफदर। सफदर साहब जरा अपना तारफ करा जाए अपने बैकग्राउंड का और बकरियां के हवाले नाल तुहाडी की पहचान है? साडी पछाण है सियालकोट दी बकरी है। अच्छा ते सारी दुनिया जानती है। अच्छा हाँ जी की जान है? मेरा नाम मोहम्मद सफदर है। अच्छा हाँ जी तो बकरी है इतने बड़ी बड़ी दूरों आते हैं। ये सियालकोट दी बकरी है। सियालकोट दी नस्ल क्या तुसां चलाई है? हाँ जी ये तुहाडे घरों चली है? हाँ साढ़े घर कक्की बूरी मसा हो रहा है वातलों की बकरी। आंदे ने कक्की बुरी वातलां दी जगीर है? हाँ जी अच्छा हाँ जी ते तुसीं बकरी का काम किदों कदा शुरू कीता? ये साढ़े प्यो दादे चलता है कारोबार। प्यो दादे तो मुराद हाँ ਜਦੋਂ ਆਂਦੇ ਨੇ ਤੁਸੀਂ ਪਾਕਿਸਤਾਨ ਬਣਾ ਹੀ ਇੱਥੇ ਆਏ हाँ ਹੋ? जी पाकिस्तान तो ही पहलों दियां ने। ਅੱਛਾ हाँ जी ਇਹ ਤੁਸੀਂ ਕਿੱਥੋਂ ਲੈ ਕੇ ਆਏ? ਤੁਹਾਡਾ ਪਿਛਲਾ ਇਲਾਕਾ ਕਿਹੜਾ ਹੈ? साडा पिछला कश्मीर थी। ਕਸ਼ਮੀਰ? हाँ जी ਤੇ ਬੱਕਰੀਆਂ ਕਸ਼ਮੀਰੋਂ ਆਈਆਂ ਨੇ हाँ जी ਤੇ ਫਿਰ ਕਸ਼ਮੀਰ ਤੋਂ ਇੱਥੇ ਆ ਕੇ ਤੁਹਾਨੂੰ ਵਧਾਈ ਜਾਣਾ? हाँ जी ਤੇ ਹੁਣ ਸਿਆਲਕੋਟ ਦੀ ਪਛਾਣ ਬਣ ਗਈ? हाँ सियालकोट की पछाण है। ਇਹ ਸਿਆਲਕੋਟ ਦੀ ਪਛਾਣ हाँ ਹੈ? जी ਜ਼ਬਰਦਸਤ। ते साडी नस्ल असी कक्की बूरी रखने। ਅੱਛਾ हाँ जी ਇਹਨਾਂ ਦੀ ਕੀ ਖੂਬੀ ਹੈ ਇਹਨਾਂ ਬੱਕਰੀਆਂ ਦੀ? इन्हां दी खूबी है खीर दमा दी तो इन्हां सही चलना है। ਹੂੰ हाँ जी ऐ नहीं तो 8 दिन दुध दिता तो 10 दिन फिर सुक गई ने। ਹੂੰ हाँ जी ਇਹਨਾਂ ਦੇ ਦਮ ਕਿਦੋਂ ਤੱਕ ਚੱਲਦੇ ਨੇ इन्हां जिन्ना चिर मर्जी चला लो ਮਸਲਨ? सेवा करी जो तो दम लिखरी जाएगा इन्हां दा। ਅੱਛਾ हाँ ਕਿੰਨੇ ਸਾਲ ਹੈ ਬੱਕਰੀ ਸੁਣਦੀ ਰਹਿੰਦੀ ਹੈ? ਇਹ ਸਾਲ 2 ਸੂਏ ਸਵਾਲੋ ਸਾਲ ਅਸੀਂ ਇੱਕੋ ਹੀ ਸੂਆ ਸਵਾਉਂਦੇ ਹਾਂ। ਤੁਸੀਂ ਸਾਲ 'ਚ ਇੱਕ ਸੂਬਾ ਸਵਾਉਂਦੇ ਹੋ। ਮੈਂ ਪੁੱਛ ਰਿਹਾ ਇਹਦੀ ਉਮਰ ਕਿੰਨੀ ਹੈ? ਉਮਰ ਇਹਦੀ ਹੋਣੀ ਹੈ 8-10 ਸਾਲ। 10 ਸਾਲ? ਹਾਂ ਉਸ ਤੋਂ ਬਾਅਦ ਐਕਸਪਾਇਰ ਹੋ ਜਾਂਦੀ? ਹਾਂਜੀ ਠੀਕ ਹੈ। ਤੇ ਤੁਹਾਂ ਟੈਡੀ ਨਹੀਂ ਰੱਖੀਆਂ, ਇਹ ਕੱਕੀਆਂ ਰੱਖੀਆਂ ਨੇ? ਇਹਦੀ ਕੀ ਗੱਲ? ਟੈਡੀ ਨੇ ਅਸੀਂ ਤੇ ਰੱਖਦੇ ਹੁੰਦੇ। ਸਾਡੇ ਬਾਰੇ ਨਹੀਂ ਟੈਡੀ ਆਉਂਦੇ। ਅੱਛਾ ਹਾਂਜੀ ਚਾਚਾ ਤੁਸੀਂ ਦੱਸ ਦਿਓ ਕਿ ਤੁਹਾਂ 1947 ਤੋਂ ਬੱਕਰੀਆਂ ਸੀਗੀਆਂ ਰੱਖੀਆਂ ਨੇ, ਹਾਂਜੀ ਇੱਕ ਲੰਬਾ ਅਰਸਾ ਹੋ ਗਿਆ। ਉਹ ਹਰਸਾ ਦੇ ਸਾਡੋਂ ਵਾਵਾ ਹੀ ਚਿਰ ਹੋ ਗਿਆ। ਕੀ ਕਾਮਯਾਬੀ ਸਮੇਟੀਆਂ ਜਾ ਤੋਂ? ਇਹਦੇ 'ਚ ਆਪਣਾ ਖਾਣਾ ਹਰ ਚੀਜ਼ ਲੈਂਦੇ ਹਾਂ, ਜ਼ਮੀਨ ਭਾਂਡਾ ਇਹਦੇ 'ਚ ਹੀ ਹਰ ਚੀਜ਼ ਵਕਤ ਕਰਨੇ ਆ ਇਸੇ 'ਚ? ਹਾਂਜੀ ਸਹੀ ਕੋਈ ਸੱਜਣ ਵੀ ਆ ਇਹਦੇ 'ਚ ਹੀ ਖਾਣਾ ਆ ਬਈ ਯਾਰ ਬੇਲੀ ਵੀ ਫਿਰ ਬੱਚੇ ਵੀ ਵੈ ਇਹਨਾਂ 'ਚ ਹੀ ਨਾ। ਅੱਛਾ ਹਾਂਜੀ ਤੁਹਾਡੀ ਜਿਹੜੀ ਬੱਕਰੀ ਇੱਕ ਸੂਣ ਵਾਲੀ ਬੱਕਰੀ ਆ, ਸੂਈ ਬੱਕਰੀ ਹਾਂਜੀ ਸੋਹਣੀ, ਕਿੰਨੇ ਕੁ ਦੀ ਵਿਕ ਜਾਂਦੀ ਹੈ? ਵਿਕ ਜਾਂਦੀ 40-50 ਹਜ਼ਾਰ ਦੀ। 40-50 ਹਾਂ ਦਾ? ਅੱਜ ਤੱਕ ਮਹਿੰਗੀ ਤੋਂ ਮਹਿੰਗੀ ਕਿੰਨੇ ਦੀ ਵੇਚੀ ਦੇ? ਇਹਨੇ ਦੀ 40-50 ਦੀ। ਤੇ ਪੱਠਾਂ ਕਿੰਨੇ ਦੀਆਂ ਵਿਕ ਜਾਂਦੀਆਂ? ਪੱਠਾ ਵਿਕ ਜਾਂਦੀਆਂ 10-12 15-16 ਦੀ 20 ਦੀ 25 ਦੀ। ਅੱਛਾ ਹਾਂ ਤੇ ਲੈ ਲੈ ਵੇਚ ਲਈਦੇ ਬਚਪਨ ਤੋਂ। ਅੱਛਾ ਹਾਂ ਉਹ ਕਿੰਨੇ ਦਾ ਵਿਕ ਜਾਂਦਾ ਉਹ ਬਚਪਨ? ਬੱਚਾ ਵੇਚ ਜਾਂਦਾ 10-12 ਹਜ਼ਾਰ ਦਾ। ਲੈ ਲਾ। ਹਾਂ ਤੇ ਲੈ ਲਈ ਇੰਨੇ ਦੀ ਕਿਉਂ ਨਹੀਂ ਵਿਕਦੀ? ਲੇਲੀ ਦਾ ਜਰੀ ਘੱਟ ਗਾਹਕ ਹੁੰਦੇ ਨੇ। ਅੱਛਾ ਹਾਂ ਲੈ ਬਹੁਤ ਹੁੰਦੇ ਨੇ? ਹਾਂਜੀ ਤੇ ਤੁਸੀਂ ਲੈ ਕੁਰਬਾਨੀ ਤੇ ਨਹੀਂ ਜੇ ਵੇਚਦੇ? ਲੈ ਕੁਰਬਾਨੀ ਦੇ ਅਸੀਂ ਨਹੀਂ ਰੱਖਦੇ ਹੁੰਦੇ। ਅੱਛਾ ਹਾਂਜੀ ਅਸੀਂ ਬੱਕਰੀਆਂ ਰੱਖਣੀਆਂ ਦੁੱਧ ਜਾਂ ਵੇਚਦੇ? 1-2 ਬੱਕਰਾ ਰੱਖ ਲਈ ਦੁੱਧ ਵੇਚਦੇ ਹੋ? ਦੁੱਧ। ਠੀਕ ਹੈ ਚਾਚਾ ਜੀ, ਤੁਹਾਡੇ ਕੋਲ ਇਸ ਟਾਈਮ ਕੋਲ ਬੱਕਰੀਆਂ ਕਿੰਨੀਆਂ ਕੁ ਨੇ? ਹਾਂ 70 ਰੁਪਏ ਤੇ ਦੁੱਧ ਦੇਣ ਵਾਲੇ ਕਿੰਨੀਆਂ ਕੁ ਨੇ? ਦੁੱਧ 30-40। 30-40 ਕੋਲ? ਹਾਂ ਤੇ ਕਿੰਨਾ ਕੁ ਦੁੱਧ ਹੋ ਜਾਂਦਾ ਤੁਹਾਡਾ ਦੁੱਧ ਦੁਕਾਨ? ਹੋ ਜਾਂਦਾ ਮਣ ਡੇਢ। ਕਿਸ ਰੇਟ ਤੋਂ ਵੇਚਦੇ ਜੇ? ਕੋਈ 70-80 ਰੁਪਏ। ਅੱਛਾ ਹਾਂਜੀ ਤੇ ਇਹਨਾਂ ਬੱਕਰੀਆਂ ਨੂੰ ਸੰਭਾਲਣ ਵਾਸਤੇ ਕਿੰਨੇ ਬੰਦਿਆਂ ਦੀ ਜ਼ਰੂਰਤ ਹੈ? ਬੰਦੇ ਅਸੀਂ 3-4 ਆ।
3 ਬੰਦੇ ਸੰਭਾਲਦੇ ਹਾਂ ਸਰ ਤੁਹਾਡੀ ਦਾਤੀ ਜ਼ਮੀਨ ਹੈ ਵੇ ਜਮਾਤੀ ਦੇ ਕੋਈ ਨਹੀਂ ਹੈ ਨਾ ਤੇ ਕਿਸ ਤਰ੍ਹਾਂ ਫਿਰ ਤੁਸੀਂ ਜਿਹੜਾ ਨਾ ਇਹਨਾਂ ਨੂੰ ਸੰਭਾਲਦੇ ਹੋ ਇਹਨਾਂ ਨੂੰ ਮੁੱਲ ਪੱਠੇ ਲੈ ਲਈਦੇ ਨੇ ਅੱਛਾ ਹਾਂਜੀ ਫਿਰ ਮੰਜੀਆਂ ਤੇ ਪਾਈਦੇ ਨੇ ਅੱਛਾ ਹਾਂਜੀ ਫਿਰ ਬਾਹਰ ਹੀ ਫੇਰ ਲਿਆਈਦੇ ਠੀਕ ਹੈ ਮੁੱਲ ਕਿਹੜੇ ਪੱਠੇ ਪਾਉਂਦੇ ਇਹਨਾਂ ਨੂੰ ਪੱਠੇ ਸਟਾਲਾ ਸਿੰਜੀ ਜਵੀ ਕਣਕ ਜੋ ਲੱਭ ਗਏ ਚਰੀ ਜਵਾਰ ਨਹੀਂ ਪਾਉਂਦੇ ਨਹੀਂ ਚਰੀ ਨਹੀਂ ਪਾਉਂਦੇ ਅੱਛਾ ਇਸ ਤੋਂ ਇਲਾਵਾ ਬਾਕੀ ਪੱਠੇ ਦੇ ਆ ਤੁਸੀਂ ਪੱਤਰ ਪਾਈਦੇ ਨੇ ਤੂੰ ਦਰੇਟ ਕੰਮ ਚੱਲ ਜਾਂਦਾ ਹੈ? ਕੰਮ ਅੱਲਾ ਚਲਾਉਣ ਵਾਲਾ ਅੱਛਾ ਇਹ ਤੁਸੀਂ ਬੱਕਰੀਆਂ ਰੱਖੀਆਂ ਨੇ ਇਹਨਾਂ ਨੂੰ ਆਮ ਤੌਰ ਤੇ ਬਿਮਾਰੀਆਂ ਕਿਹੜੀਆਂ ਹੋ ਜਾਂਦੀਆਂ ਇਹਨਾਂ ਨੂੰ ਬੁਖਾਰ ਗਰਮੀ ਕੋਈ ਬਿਮਾਰੀ ਐਸੀ ਫੈਲ ਵੀ ਜਾਂਦੀ ਹੈ ਕਿ ਟੀਕੇ ਹੈ ਲਾਈਦੇ ਨੇ ਜੋ ਬੁਖਾਰ ਦਾ ਕੀ ਇਲਾਜ ਕਰਦੇ ਜੀ ਬੁਖਾਰ ਦਾ ਟੈਰਾਮਾਈਸਿਨ ਦਾ ਟੀਕਾ 5 ਗ੍ਰਾਮ ਟੀਕਾ ਗਿਆ ਜੀ ਅੱਛਾ ਆਹੋ ਤੇ ਥਣ ਖਰਾਬ ਹੋ ਜਾਂਦੇ ਖਾਣੇ ਘਿਓ ਥੋਮ ਵਿੱਚ ਬੜੀਆਂ ਚੀਜ਼ਾਂ ਪਾਈ ਦੀਆਂ ਨੇ ਕੁੱਟ ਕੇ ਆਹੋ ਇਹ ਖੀਰ ਬਣਾ ਕੇ ਦਿੰਦੇ ਹੋ ਜਾਂ ਇਸ ਤਰ੍ਹਾਂ ਹੀ? ਖੀਰ ਬਣਾ ਕੇ ਦੇ ਕਿੰਨੇ ਕੁ ਦਿਨ ਦੇਈਦੀ ਹੈ ਇਹ ਦੇਈ ਦੀ ਕੋਈ 8-10 ਦਿਨ 8-10 ਦਿਨ ਆਹੋ ਤੇ ਰੋਜ਼ਾਨਾ ਕਿੰਨਾ ਕੁ ਦੇਈਦਾ ਜਰਾਨਾ ਦੇਈ ਦਾ ਇੱਕ ਬੋਤਲ ਨੇ ਪੀਣ ਵਾਲੀ ਆਹੋ ਪਾਓ ਆਹੋ ਇੱਕ ਪਾਓ ਰੋਜ਼ਾਨਾ ਦਾ ਹੋ ਗਿਆ ਹਾਂ ਨਹੀਂ ਇੱਕ ਦਿਨ ਛੱਡ ਕੇ ਇੱਕ ਦਿਨ ਇਹ ਯਾਨੀ ਇੱਕ ਦਿਨ ਬਾਅਦ ਦੇ ਕੇ ਫਿਰ ਇੱਕ ਦਿਨ ਛੱਡਣਾ ਹਾਂਜੀ ਤੇ ਕੁੱਲ 10 ਦਿਨ ਦੇਣਾ ਹਾਂਜੀ 5 ਖੁਰਾਕਾਂ ਹੁੰਦੀਆਂ ਜਾਂ 10 ਖੁਰਾਕਾਂ ਚਲੋ 5 ਲਾ ਲਓ 10 ਲਾ ਲਓ ਉਹ ਜਿੰਨਾ ਪਾਣੀ ਬਣੇਦਾ ਉਨਾ ਹੀ ਨਾ ਜਿੰਨੇ ਕਿ ਤੁਸੀਂ ਸਮਝੋਗੇ ਨਾ ਕਿ ਬਿਹਤਰ ਜ਼ਿਆਦਾ ਹੋ ਜਾਂਦਾ ਇਲਾਜ ਹਾਂ ਹਾਂ ਉਹਨਾਂ ਕੁ ਜਿਆਦਾ ਤੁਸੀਂ ਕੰਮ ਕਰ ਲਏ 5 ਦਿਨਾਂ 'ਚ ਆਰਾਮ ਆ ਜਾਏ ਭਾਈ ਮੇਰੇ ਕੋਲ ਗੱਲਾਂ ਭਾਈ ਤੇ ਕੀ ਨਾਂ ਤੁਹਾਡਾ ਹਾਂ ਜਾਣਾ ਸੀ ਅਕਰਮ ਸਾਹਿਬ ਮਾਸ਼ਾਅੱਲਾ ਤੁਸੀਂ ਵੀ ਆਪਣੇ ਭਾਈ ਦੇ ਨਾਲ ਬੱਕਰੀਆਂ ਦਾ ਕੰਮ ਕਰ ਰਹੇ ਹੋ ਅਸੀਂ ਤੇ ਨਾਲ ਇਕੱਠੇ ਹੋਣੇ ਆ ਅੱਛਾ ਹਾਂਜੀ ਠੀਕ ਹੈ ਤੇ ਇਹ ਦੱਸਿਆ ਜੇ ਕਿ ਤੁਸੀਂ ਇਹਨਾਂ ਨੂੰ ਸਾਲਿਆਂ ਦੀ ਕੀ ਖਾਤਰਦਾਰੀ ਕਰਦੇ ਹੋ ਕਿਸ ਟਾਈਮ ਕਿਹੜੇ ਮਹੀਨੇ 'ਚ ਕਿਹੜੀ ਖੁਰਾਕ ਪਾਉਂਦੇ ਹੋ ਮਹੀਨੇ ਜੇ ਨਾ ਇੱਥੇ ਮੈਂ ਦਰਖਤਾਂ ਦੇ ਜਾਣਾ ਕੋਈ ਲਾ ਲਓ ਜਾਂ ਨਾ ਗੁਦਰੇਕ ਲਾ ਲਓ ਜਾਂ ਕੋਈ ਟਿੱਪਲ ਲਾ ਲਓ ਇੰਨੀਆਂ ਛਾਵਾਂ ਪਾਉਂਦੇ ਦਰਖਤ ਉਸ ਤੋਂ ਇਲਾਵਾ ਜਿਹੜਾ ਨਾ ਅਗਲੇ ਮਹੀਨੇ ਆ ਜਾਂਦੇ ਨੇ ਉਹਨਾਂ ਮਹੀਨਿਆਂ ਦੇ ਤੂਤ ਵਗੈਰਾ ਬੇਰੀ ਸ਼ੇਰੀ ਪਾਈ ਦੀ ਹੈ ਹਾਂ ਸਰਦੀਆਂ ਜਾਂ ਨਾ ਸਟਾਲਾ ਵਾਲਾ ਚਾਹੀਦਾ ਅੱਛਾ ਹਾਂ ਤੇ ਹੋਰ ਕਿਤੇ ਨਾਲ ਕਣਕ ਬੰਦਾ ਕਰ ਲਈਦਾ ਜਾਣਾ ਠੀਕ ਹੈ ਚਾਚਾ ਵਾਹ ਹੰਦਰਾ ਆਪਣੀਆਂ ਚੰਗੀਆਂ ਬੱਕਰੀਆਂ ਵਾਹ ਉਹਨਾਂ ਦੀ ਖੂਬੀਆਂ ਦੱਸੋ ਤਾਂ ਦੀ ਕੀਮਤ ਦੱਸੋ ਅਗਰ ਕਿਸੇ ਖਰੀਦਣੀਆਂ ਹੋਣ ਤਾਂ ਤੁਹਾਡੇ ਕੋਲ ਲੈ ਜਾਓ ਬੱਕਰੀਆਂ ਕਿੰਨਾ ਦੇ ਚਾਚਾ ਜਿਹੜੀਆਂ ਬੱਕਰੀਆਂ ਫੜੀਆਂ ਜੇ ਇਹ ਕਿੰਨਵੇਂ ਸੂਬੇ ਨੇ ਇਹ ਆ ਨਾ ਤੀਸਰੇ ਸੋ ਤੇ ਕਿਹੜੀ ਨਸਲ ਦੀਆਂ ਨੇ ਇਹ ਸਿਆਲਕੋਟੀ ਦਾ ਸਦਾ ਤੇ ਕਿੰਨਾ ਕੁ ਦੁੱਧ ਦੇ ਛੱਡੀਆਂ ਦੁੱਧ ਦੇ ਦਿੰਦੀਆਂ 4-4 5-5 ਕਿਲੋ 4-4 5-5 ਕਿਲੋ ਹਾਂ ਅੱਛਾ ਹਾਂਜੀ ਇੱਕ ਦਿਨ ਚ ਹਾਂਜੀ ਠੀਕ ਹੈ ਤੇ ਇਹ ਜਿਹੜੀਆਂ ਪੱਠਾਂ ਨੇ ਇਹਨਾਂ ਦੀਆਂ ਇੱਕ ਬੱਕਰੀ ਕਿੰਨੀਆਂ ਕੁ ਪੱਠਾਂ ਦੇ ਛੱਡਦੀ ਹੈ ਕਿੰਨੇ ਪੱਠਾ ਜਾਨ ਜੋੜਾ ਕੋਈ ਇੱਕ ਦੇ ਦਿੰਦੀ ਹੈ ਕੋਈ ਜੋੜਾ ਕੋਈ ਇੱਕ ਆਹੋ ਅੱਛਾ ਹਾਂਜੀ ਤੇ ਇਹਨਾਂ ਦੀ ਕੀਮਤ ਕੀ ਇਹਨਾਂ ਬੱਕਰੀਆਂ ਦੀ ਕੀਮਤ 60 50 ਹਾਂਜੀ ਨਹੀਂ ਇਹ ਤਿੰਨ ਨੇ ਹੁਣ ਤਿੰਨਾਂ ਦੀ ਕਿਹੜੀ ਕੀ ਹੈ ਕੀਮਤ ਹਾਂ ਫਰਕ ਹੈ ਜਿਹੜੀ ਇਹ ਵਾਲੀ ਪਹਿਲੀ ਹਾਂਜੀ ਇਹ ਕਿੰਨੇ ਦੀ ਹੈ ਇਹ ਆ 60 ਦੀ ਤੇ ਦੂਸਰੀ ਆ ਇਹ ਲਈ ਸੀ 80 ਦੀ ਤੇ ਇਹ ਵਾਲੀ ਇਹਦਾ ਇਹ ਆ ਕੋਈ 70 80 ਦੀ ਸਰ ਸਾਹਿਬ ਇਹ ਕਿਹੜੀ ਬੱਕਰੀ ਫੜੀ ਜੇ ਇਹ ਬੱਕਰੀ ਪੂਰੀ ਦੇ ਬੂਰੀ ਹਾਂਜੀ ਇਹ ਕਿੰਨਵੇਂ ਸੂਏ ਆ ਇਹ ਪਹਿਲੋਂ ਦੇ ਪਹਿਲਣ ਪੱਠ ਹੈ ਪੱਠ ਅੱਛਾ ਹਾਂਜੀ ਇਹ ਕਿੰਨੇ ਦੀ ਜੇ ਇਹ ਹੈ ਕੋਈ 90 ਦੀ ਉਹ ਕੀਮਤ ਮੰਗੋ ਜਿਹੜੀ ਕੋਈ ਦੇ ਵੀ ਸਕੇ ਵੀ ਯਾਰ 90 ਦੀ ਹੈ ਯਾਰ ਬੱਕਰੀ ਦਾ ਮਜ਼ਾ ਨਾ ਦੇ ਦਾ ਤਾਂ ਕੀ ਅੱਛਾ ਹਾਂਜੀ ਮਾੜੀ ਬੱਕਰੀ ਹੈ ਤੁਹਾਡੀ ਨਹੀਂ ਮਾਰੀ ਨਹੀਂ ਹੈ ਅੱਛਾ ਹਾਂਜੀ ਠੀਕ ਹੈ ਹਾਂ ਕੋਈ ਅੱਛਾ ਇਹ ਤੁਸੀਂ ਲੰਬੀ ਸਾਰੀ ਬੱਕਰੀ ਫੜ ਕੇ ਲਿਆਉਂਦੀ ਹੈ ਇਹ ਕਿਹੜੀ ਇਹ ਵੀ ਸਿਆਲਕੋਟੀ ਹੈ ਹਾਂਜੀ ਸਿਆਲਕੋਟੀ ਹੈ ਇਹ ਕਿੰਨਾ ਦੁੱਧ ਦਿੰਦੀ ਜੇ ਇਹ ਦੇ ਦਿੰਦੀ 3-4 ਕਿਲੋ 3-4 ਕਿਲੋ 3 ਕੀ 4 ਇੱਕ ਦੱਸੋ 3 ਇਹਦਾ ਇੱਕ ਸਿੰਘ ਵੀ ਟੁੱਟਾ ਹੈ ਹਾਂ ਛੇ ਬੱਕਰੀ ਨਾਲ ਭੀਰੀ ਸੀ ਇਹ ਕਿੰਨੇ ਦੀ ਹੈ ਇਹਦੇ ਇਹ ਆ ਕੋਈ 40-50 ਹਜ਼ਾਰ ਦੀ 40-50 ਹਜ਼ਾਰ ਦੀ ਤੇ ਇਹ ਮਤਲਬ ਕਿ ਕਿੰਨੇ ਸੂਏ ਆ ਇਹ ਦੂਜੇ ਜੇ ਦੂਸਰੇ ਸੂਏ ਹਾਂਜੀ ਠੀਕ ਹੈ ਇਹਦਾ ਰੇਟ ਦੂਜੇ ਨਾਲੋਂ ਘੱਟ ਇਹਦੀ ਕੀ ਵਜ੍ਹਾ ਉਹ ਬਾਹਰ ਫਰਕ ਵੀ ਹੁੰਦਾ ਹੈ ਨਾ ਅੱਛਾ ਹਾਂਜੀ ਇਹ ਉਹਦੇ ਨਾਲੋਂ ਵੱਡੀ ਲੱਗਦੀ ਏ ਸਾਈਜ਼ 'ਚ ਤੇ ਤੁਸੀਂ ਉਹ 90 ਦੀ ਕਹਿੰਦੇ ਹੋ ਰੇਟ ਉਹ ਬਾਦਸ਼ਾਹ ਫਿਰ ਫਰਕ ਵੀ ਹੁੰਦਾ ਨਾ ਅੱਛਾ ਹਾਂਜੀ ਸਾਨੂੰ ਵੀ ਕੋਈ ਸਮਝਾਓ ਨਾ ਕੀ ਫਰਕ ਹੈ ਕੋਈ ਚੰਗੀ ਹੁੰਦੀ ਹੈ ਕੋਈ ਮੰਦੀ ਹੁੰਦੀ ਹੈ ਜਿਵੇਂ ਮੱਝਾਂ ਨੇ ਹਾਂ ਚੰਗੀ ਵੀ ਹੁੰਦੀ ਹੈ ਕਿ ਚੰਗੀ ਦਾ ਮੁੱਲ ਚੰਗਾ ਹੁੰਦਾ ਮੰਦੀ ਦਾ ਮੰਦਾ ਹੁੰਦਾ ਅੱਛਾ ਆਹੋ ਠੀਕ ਹੈ ਵਹਾਓ ਕੋਈ 2-4 ਹੋਰ ਬੱਕਰੀਆਂ ਹਾਂਜੀ ਇਹ ਜਿਹੜਾ ਜੋੜਾ ਫੜਿਆ ਜੀ ਇਹ ਕਿਹੜੀ ਨਸਲ ਦਾ ਜੀ ਇਹ ਨੰਗਰੀ ਦਾ ਵਾ ਨਾਗਰੀ ਹਾਂ ਇਹਨਾਂ ਵਿੱਚੋਂ ਦੀ ਅੱਛਾ ਹਾਂਜੀ ਇਹ ਸਿਆਲਕੋਟੀ ਹਵਾਨੀਆਂ ਨਹੀਂ ਜਾਂ ਨਾਗਰੀ ਇਹਨੂੰ ਨਾ ਅੱਛਾ ਇਹ ਵੀ ਸਿਆਲਕੋਟ ਦੀ ਹੈ ਇਹ ਬੂਰੀਆਂ ਜਿਹੜਾ ਬੱਕਰਾ ਨੰਗਰਾ ਪਿਆ ਦਾ ਨਾਗਰਾ ਬੱਕਰਾ ਤੇ ਸਿਆਲਕੋਟੀ ਮਾਂ ਹਾਂ
ਤੇ ਪਰਲੀ ਪਰਲੀ ਵੀ ਇੰਜੀ ਹੋਈ ਯਾਨੀ ਨਾਗਰਾ ਬੱਕਰਾ ਤੇ ਮਾਂ ਜਿਹੜੀ ਸਿਆਲਕੋਟੀ। ਹਾਂ ਠੀਕ ਹੈ। ਇਹ ਕਿੰਨਾ ਕੁ ਦੁੱਧ ਦੇ ਜਾਂਦੀਆਂ ਨੇ? ਇਹ ਦੇ ਦਿੰਦੀ ਨਾ ਕੋਈ 2-3 ਕਿਲੋ ਕੋਈ 4 ਕਿਲੋ। ਇੱਥੇ ਨਹੀਂ ਇੱਕ ਦੱਸੋ ਨਾ, ਇਹ ਕਿੰਨਾ ਦਿੰਦੀ? ਇਹ ਦੇ ਦਿੰਦੀ 3 ਕਿਲੋ। ਇਹ ਵਾਲੀ ਇਹ ਤਾਂ ਪਹਿਲਾਂ ਲੈ ਲਈ ਇਹਨੇ, ਦੇ ਦਿੰਦੀ 1.5 ਕਿਲੋ। ਕਿਲੋ ਡੇਢ? ਹਾਂਜੀ। ਇਹਨਾਂ ਦੀ ਕੀ ਕੀਮਤਾਂ ਜੀ? ਇਹਨਾਂ ਦੀ ਕੀਮਤ 90,000 ਰੁਪਏ। ਦੋਵਾਂ ਦੀ? ਨਹੀਂ ਇੱਕ ਦੀ, ਦੋਵਾਂ ਦੀ ਕਰਾ ਦਿੰਦਾ ਜੀ। ਅੱਛਾ ਠੀਕ ਹੈ ਠੀਕ ਹੈ। ਹੋਰ ਕਿਹੜੀ ਲੈ ਕੇ ਆਇਓ? ਇਹ ਵਾਲੀ? ਹਾਂਜੀ। ਇਹ ਕਿੰਨੇ ਸੂਏ ਆ? ਇਹ ਆ ਤੀਸਰੀ। ਇਹ ਤਾਂ ਸਿੰਘ ਤੇ ਜਿਹੜਾ ਵੱਡਾ ਹੋਇਆ ਇਹਦਾ। ਬਸ ਸਿੰਘ ਫਿਰ ਵੱਡੇ ਵੀ ਹੋ ਜਾਂਦੇ। ਵੱਡੇ ਹੋ ਜਾਂਦੇ ਨੇ ਤੀਸਰੇ ਸੂਏ 'ਚ ਹੀ? ਆਹੋ। ਅੱਛਾ ਜੀ। ਇਹ ਤੇ ਪਿਓਰ ਸਿਆਲਕੋਟੀ ਲੱਗਦੀ? ਹਾਂਜੀ। ਇਹ ਕਿੰਨੇ ਦੀ ਜੇ? ਇਹ ਆ 80,000। 80,000 ਦੀ? ਇਹ ਕਿੰਨਾ ਦੁੱਧ ਦੇ ਰਹੀ? ਦੁੱਧ 3-4 ਕਿਲੋ ਦੇ ਦਿੰਦੀ। 3-4 ਕਿਲੋ ਦੇ ਦਿੰਦੀ? ਠੀਕ ਹੈ। ਤਾਂ ਅਗਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਰਨਾ ਹੋਇਆ ਤਾਂ ਆਪਣਾ ਕੋਈ ਫੋਨ ਨੰਬਰ ਦਵੋ। ਹਾਂ 0300 71 37 150। ਠੀਕ ਹੈ। ਤੇ ਇਹ ਜਗ੍ਹਾ ਦਾ ਐਡਰੈਸ ਵੀ ਸਮਝਾ ਛੱਡੋ। अहमदाबाद रेलवे रोड स्टेशन से जाना कमेटी घर नजदीक। ਕਿਲ੍ਹਾ ਅਹਿਮਦਾਬਾਦ ਸਟੇਸ਼ਨ ਰੋਡ ਕਮੇਟੀ ਘਰ ਦੇ ਨਜ਼ਦੀਕ ਵਾਤਲਾਂ ਦਾ ਡੇਰਾ। हाँ जी ठीक है? हाँ जी। ठीक हो गया, ज़बरदस्त जी, बहुत शुक्रिया। दोस्तों चैनल को सब्सक्राइब करें, बेल आइकन दबा दें, वीडियो को लाइक करें, कमेंट करें, शेयर करें।